हाँ जी, स्वागत है तुहाड़ा सारिआं दा साडे यूट्यूब चैनल एग्जाम स्टडी विद जॉब अलर्ट विच। पंजाबी पैडागोजी दा अगला पार्ट लेके आए हैं। प्रश्न नंबर 21 तो स्टार्ट करांगे। इस तो पहला वाला पार्ट तुसीं साडे चैनल दी प्लेलिस्ट विच जाके देख सकदे हो। ये अगला पार्ट लेके आए हैं। किन्ने क्वेश्चन तुहाडे सही जांदे आ वीडियो दे कमेंट विच जरूर मैनशन कर दिया करो। 19 जनवरी नूं है जो पंजाब टैट होएगा, इहदी डेट है जो तय कर दित्ती गई है। तां चलो स्टार्ट करदे हां। 21वां प्रश्न है, भाषा की वाचन सिक्ख्या के अधीन सिर्फ पुस्तक पढ़ना नहीं आना चाहिए, सगों होर इस चीज़ है जो की चीज़ आनी चाहिए है। ज्ञान बोध भी होना चाहिए है, अर्थ बोध भी होना चाहिए है, ज अर्थ बोध और ज्ञान बोध दोवें होने चाहिए ने, ज उपरोक्त सब कुछ होना चाहिए है। भाषा वाचन की सिक्ख्या के अधीन पूछा गया है। इन्हों के अनुसार सिर्फ पुस्तक पढ़ना ही नहीं आना चाहिए, तो यह सही आंसर आएगा ऑप्शन नंबर 3। अर्थबोध और ज्ञान बोध दोवें होने चाहिए ने भाषा की वाचन सिक्ख्या के अधीन। अगला क्वेश्चन है, नाटक अते अभिनय द्वारा किहड़े भाषा कौशल का विकास होता है? नाटक अते अभिनय द्वारा पढ़न कौशल का, लिखन कौशल का, मौखिक प्रगटा का, जां सारे कौशलों का? नाटक अते अभिनय द्वारा पूछा गया है, तो इहदा सही आंसर आएगा जी ऑप्शन नंबर 3, मौखिक प्रगटा कौशल का नाटक अते अभिनय द्वारा है जो भाषा कौशल का विकास होता है। ऑप्शन नंबर 3 साडा राइट आंसर आएगा। अगला प्रश्न है जी, मौखिक प्रगटा के अभ्यास लई बच्चे नूं की करना चाहिए है जां की करवाउणा चाहिए है? नंबर 1 ते घर विच बोलना सिखाया जाए, नंबर 2 समाज विच लैके जाया जाए, नंबर 3 सत्कार नाल गल करनी सिखाई जाए, या नंबर 4 श्रेणी विच स्वतंत्र अते स्वै प्रगटा के मौके प्रदान किए जान। मौखिक प्रगटा के अभ्यास लई बच्चे नूं दसने जी की करना चाहिए है, तो इहदा आंसर आएगा ऑप्शन नंबर 4, श्रेणी विच स्वतंत्र स्वै प्रगटा के मौके प्रदान किए जान, मौखिक प्रगटा के अभ्यास लई बच्चे नूं। अगला प्रश्न है जी, आदर्श वार्तालाप का गुण होना चाहिए है कि वह मौके अनुसार होवे, शुद्ध अते स्पष्ट उचारण विच होवे, बुलारे अते सुनने वाले विचकार होवे, जां उपरोक्त सारे? आदर्श वार्तालाप का गुण होना चाहिए है, किहड़ी सिचुएशन है जो होना चाहिए बच्चा, तो यह आंसर आएगा जी ऑप्शन नंबर 4, उपरोक्त सारे आने, मौके अनुसार होवे, शुद्ध अते स्पष्ट उचारण विच होवे, बुलारे अते सुनने वाले विचकार होवे, उपरोक्त सारे साडा आंसर आएगा। 25वां प्रश्न है जी, प्रभावशाली सुन लई किहड़ी शर्त पूरी होनी चाहिए है? सुनाउण वाला चंगा बुलारा होवे, जो सुनिया जाए सच मन्निया जाए, जां नंबर 3 जो समझिया जाए उसनूं पूरी तरह सुनिया जाए, जां नंबर 4 जो सुनिया जाए उसनूं पूरी तरह समझिया जाए? प्रभावशाली सुन लई किहड़ी शर्त है जो पूरी होनी चाहिए है, ये क्वेश्चन बनता है साडा, तो इहदा आंसर आएगा ऑप्शन नंबर 4, जो सुनिया जाए उसनूं पूरी तरह समझिया जाए, प्रभावशाली सुन लई शर्त यह पूरी होनी चाहिए है, ऑप्शन नंबर 4 साडा सही आंसर आएगा। अगला प्रश्न है जी, जेकर बच्चे नूं जमदे सार ही समाज तो वक्खरा कर दिता जाए तां कि उह भाषा सीख सकेगा? नंबर 1 सीख सकेगा, जां सिर्फ लिख सकेगा, जां बोल सकेगा, जां बिल्कुल भी नहीं? जमदे सार जमदे ही बच्चे नूं अगर समाज तो असीं वक्खरा कर देवांगे कि उह भाषा सीख सकदा है, क्वेश्चन बनता है, तो इहदा आंसर आएगा ऑप्शन नंबर 4, बिल्कुल भी नहीं, ना वो लिख सकेगा, ना सीख सकेगा, ना बोल सकेगा, अगर बच्चे नूं जमदे सार ही समाज तो वक्खरा कर दिता जाएगा। 4 नंबर ऑप्शन साडा आंसर आएगा। अगला प्रश्न है जी, किसी दूसरे व्यक्ति द्वारा उच्चारण धुनिया शब्दों भावों विचारों
ਕੰਨਾਂ ਨਾਲ ਸੁਣ ਕੇ ਅਰਥ ਗ੍ਰਹਿਣ ਕਰਨ ਦੀ ਪ੍ਰਕਿਰਿਆ ਨੂੰ ਭਾਸ਼ਾ ਦਾ ਕਿਹੜਾ ਕੌਸ਼ਲ ਕਹਿੰਦੇ ਹਨ? ਨੰਬਰ 1 ਸੁਣਨਾ, ਨੰਬਰ 2 ਬੋਲਣਾ, ਨੰਬਰ 3 ਸਮਝਣਾ, ਨੰਬਰ 4 ਸੁਣਨਾ ਅਤੇ ਸਮਝਣਾ। ਤਾਂ ਇਹਦਾ ਸਹੀ ਆਨਸਰ ਆਏਗਾ ਜੀ ਆਪਸ਼ਨ ਨੰਬਰ 4, ਸੁਣਨਾ ਅਤੇ ਸਮਝਣਾ। ਇਹ ਕੌਸ਼ਲ ਕਿਹਾ ਜਾਂਦਾ ਹੈ ਕਿਸੇ ਦੂਸਰੇ ਵਿਅਕਤੀ ਦੁਆਰਾ ਉਚਾਰਨ ਧੁਨੀਆਂ, ਸ਼ਬਦਾਂ, ਭਾਵਾਂ ਅਤੇ ਵਿਚਾਰਾਂ ਕੰਨਾਂ ਨਾਲ ਸੁਣ ਕੇ ਅਰਥ ਗ੍ਰਹਿਣ ਕਰਨ ਦੀ ਕਿਰਿਆ ਨੂੰ। ਤਾਂ ਭਾਸ਼ਾ ਦਾ ਹੈ ਜੋ ਜਿਹੜਾ ਕੌਸ਼ਲ ਕਹਿੰਦੇ ਨੇ ਉਹ ਸੁਣਨਾ ਅਤੇ ਸਮਝਣਾ ਕੌਸ਼ਲ ਕਿਹਾ ਜਾਂਦਾ ਹੈ। ਆਪਸ਼ਨ ਨੰਬਰ 4 ਸਾਡਾ ਰਾਈਟ ਆਨਸਰ ਆਏਗਾ। 28ਵਾਂ ਪ੍ਰਸ਼ਨ ਹੈ ਜੀ, ਭਾਸ਼ਾ ਸਿੱਖਿਆ ਦਾ ਮੁੱਖ ਉਦੇਸ਼ ਕੀ ਹੈ? ਬੱਚੇ ਨੂੰ ਲਿਖਣਾ ਸਿਖਾਉਣਾ, ਬੱਚੇ ਨੂੰ ਲੇਖ ਲਿਖਣਾ ਸਿਖਾਉਣਾ, ਜਾਂ ਬੱਚੇ ਨੂੰ ਪੜ੍ਹਨਾ ਸਿਖਾਉਣਾ, ਜਾਂ ਬੱਚੇ ਨੂੰ ਭਾਸ਼ਾ ਦੇ ਸਾਰੇ ਕੌਸਲਾਂ ਵਿੱਚ ਨਿਪੁੰਨ ਕਰਨਾ। ਭਾਸ਼ਾ ਸਿੱਖਿਆ ਦਾ ਉਦੇਸ਼ ਦੱਸਣਾ ਕਿਹੜਾ ਹੈ? ਤਾਂ ਇਹਦਾ ਆਨਸਰ ਆਏਗਾ ਜੀ ਆਪਸ਼ਨ ਨੰਬਰ 4, ਬੱਚੇ ਨੂੰ ਭਾਸ਼ਾ ਦੇ ਸਾਰੇ ਕੌਸਲਾਂ ਵਿੱਚ ਨਿਪੁੰਨ ਕਰਨਾ ਭਾਸ਼ਾ ਸਿੱਖਿਆ ਦਾ ਮੁੱਖ ਉਦੇਸ਼ ਹੈ। ਆਪਸ਼ਨ ਨੰਬਰ 4 ਸਾਡਾ ਰਾਈਟ ਆਨਸਰ ਹੈ। ਅਗਲਾ ਪ੍ਰਸ਼ਨ ਹੈ ਜੀ, ਭਾਸ਼ਾ ਸਿੱਖਿਆ ਵਿੱਚ ਬੱਚਾ ਆਪਣੇ ਵਿਚਾਰਾਂ ਦਾ ਆਦਾਨ ਪ੍ਰਦਾਨ ਕਿਵੇਂ ਕਰਦਾ ਹੈ? ਸੁਣ ਕੇ ਬੋਲ ਕੇ, ਜਾਂ ਪੜ੍ਹ ਲਿਖ ਕੇ, ਜਾਂ ਲਿਖ ਬੋਲ ਕੇ, ਜਾਂ ਸੁਣ ਕੇ ਬੋਲ ਕੇ, ਪੜ੍ਹ ਕੇ ਅਤੇ ਲਿਖ ਕੇ। ਭਾਸ਼ਾ ਸਿੱਖਿਆ ਵਿੱਚ ਪੁੱਛਿਆ ਗਿਆ ਬੱਚਾ ਜੋ ਆਪਣੇ ਵਿਚਾਰ ਨੇ ਤਾਂ ਉਹਨਾਂ ਦਾ ਆਦਾਨ ਪ੍ਰਦਾਨ ਕਿਵੇਂ ਕਰਦਾ ਹੈ? ਕਿਹੜੇ ਤਰੀਕੇ ਨਾਲ ਆਦਾਨ ਪ੍ਰਦਾਨ ਆਪਣੇ ਵਿਚਾਰਾਂ ਦਾ ਕਰਦਾ ਹੈ? ਤਾਂ ਇਹਦਾ ਆਨਸਰ ਆਏਗਾ ਜੀ ਆਪਸ਼ਨ ਨੰਬਰ 4, ਸੁਣ ਕੇ, ਫਿਰ ਬੋਲ ਕੇ, ਅਤੇ ਫਿਰ ਪੜ੍ਹ ਕੇ ਅਤੇ ਫਿਰ ਲਿਖ ਕੇ। ਆਪਸ਼ਨ ਨੰਬਰ 4 ਸਾਡਾ ਰਾਈਟ ਆਨਸਰ ਆਏਗਾ। ਅਗਲਾ ਪ੍ਰਸ਼ਨ ਹੈ ਜੀ, ਬੱਚਿਆਂ ਨੂੰ ਵਾਚਨ ਸਿਖਾਉਣ ਲਈ ਕਿਹੜੀ ਵਿਧੀ ਪੁਰਾਣੇ ਸਮੇਂ ਤੋਂ ਚੱਲੀ ਆ ਰਹੀ ਹੈ? ਵਾਚਨ ਸਿਖਾਉਣ ਲਈ ਕਿਹੜੀ ਵਿਧੀ ਹੈ ਜਿਹੜੀ ਪੁਰਾਤਨ ਜਾਂ ਪੁਰਾਣੇ ਸਮੇਂ ਤੋਂ ਚੱਲੀ ਆ ਰਹੀ ਹੈ? ਨੰਬਰ 1 'ਤੇ ਸ਼ਬਦ ਬੋਧ ਵਿਧੀ, ਨੰਬਰ 2 ਅੱਖਰ ਬੋਧ ਵਿਧੀ, ਨੰਬਰ 3 ਵਾਕ ਬੋਧ ਵਿਧੀ, ਜਾਂ ਨੰਬਰ 4 ਦੇਖੋ ਅਤੇ ਕਹੋ ਵਿਧੀ। ਇਹਨਾਂ ਚਾਰਾਂ 'ਚੋਂ ਇੱਕ ਵਿਧੀ ਦੱਸਣੀ ਹੈ। ਕਿਹੜੀ ਵਿਧੀ ਆ ਉਹ ਜਿਹੜੀ ਪੁਰਾਣੇ ਸਮੇਂ ਤੋਂ ਚੱਲੀ ਆ ਰਹੀ ਹੈ ਬੱਚਿਆਂ ਨੂੰ ਵਾਚਨ ਸਿਖਾਉਣ ਲਈ? ਤਾਂ ਇਹਦਾ ਕਰੈਕਟ ਆਨਸਰ ਹੈ ਜੀ ਆਪਸ਼ਨ ਨੰਬਰ 2, ਅੱਖਰ ਬੋਧ ਵਿਧੀ ਹੈ ਜਿਹੜੀ ਇਹ ਪੁਰਾਣੇ ਸਮੇਂ ਤੋਂ ਚੱਲੀ ਆ ਰਹੀ ਹੈ ਬੱਚਿਆਂ ਨੂੰ ਵਾਚਨ ਸਿਖਾਉਣ ਲਈ। ਅੱਖਰ ਬੋਧ ਵਿਧੀ ਕਿਹਾ ਜਾਂਦਾ ਉਸਨੂੰ। ਆਪਸ਼ਨ ਨੰਬਰ 2 ਸਾਡਾ ਰਾਈਟ ਆਨਸਰ ਆਏਗਾ। ਸੋ ਦੋਸਤੋ, ਇਹ ਅਗਲੇ ਪਾਠ ਦੇ ਅਗਲੇ ਕੁਐਸਚਨ ਸੀਗੇ। ਵੀਡੀਓ ਕਿੱਦਾਂ ਲੱਗੀ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਮੈਨਸ਼ਨ ਕਰ ਦੇਣਾ, ਲਾਈਕ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਹਰ ਇੱਕ ਨੂੰ ਇਸਦਾ ਬੈਨੀਫਿਟ ਮਿਲ ਸਕੇ। ਤੁਹਾਡੇ ਨਾਲ ਜੀ ਇੱਕ ਇਨਫੋਰਮੇਸ਼ਨ ਹੈ ਜੋ ਹੋਰ ਸ਼ੇਅਰ ਕਰਨੀ ਹੈ, ਤਾਂ ਉਹ ਹੈਗੀ ਜੀ ਮਿਸਟ੍ਰੈਸ ਡੀ ਪੀ ਅਤੇ ਸਰੀਰਕ ਸਿੱਖਿਆ ਦੀਆਂ ਜੋ ਵੈਕੈਂਸੀਆਂ ਦੇ ਇਗਜ਼ਾਮ ਦੀ ਡੇਟ ਘੋਸ਼ਿਤ ਕੀਤੀ ਹੋਈ ਸੀ 11/1/2020 ਅਤੇ 12/1/2020, ਤਾਂ ਉਹ ਕੁਝ ਕਾਰਨਾਂ ਕਾਰਨ ਹੈ ਜੋ ਸਥਗਿਤ ਕਰ ਦਿੱਤੀ ਹੈ, ਕੈਂਸਲ ਕਰ ਦਿੱਤੀ ਹੈ, ਪੋਸਟਪੋਨ ਹੋ ਚੁੱਕੀ ਹੈ ਡੀ ਪੀ ਈ ਪੋਸਟਾਂ ਦੀ। ਕੱਲ੍ਹ ਅਸੀਂ ਵੀਡੀਓ ਥਰੂ ਵੀ ਇਹ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਅਤੇ ਅੱਜ ਫਿਰ ਤੁਹਾਨੂੰ ਦੱਸ ਦਿੰਦੇ ਹਾਂ। ਕੁਝ ਕਾਰਨ ਹੋਣਗੇ, ਕਿਸੇ ਦਾ ਅਪਲਾਈ ਹੋਣ ਦਾ ਰਹਿੰਦਾ ਹੋ ਵਿੱਚ, ਜਾਂ ਆਪਣੇ ਨਾਮ ਗਲਤ ਅਪਲਾਈ ਹੋ ਗਏ ਹੋਣਗੇ, ਤਾਂ ਇਹ ਮੇਨ ਇਹਦਾ ਕਾਰਨ ਇਹੀ ਹੈ ਜਿਸ ਕਰਕੇ ਡੇਟ ਹੈ ਜੋ ਪੋਸਟਪੋਨ ਕੀਤੀ ਗਈ ਹੈ। ਅਤੇ ਦੂਸਰਾ ਆਪਣਾ ਜੋ ਪੰਜਾਬ ਟੈਟ ਹੈ ਤਾਂ ਇਹ 19 ਜਨਵਰੀ ਨੂੰ ਹੋਏਗਾ, ਜੋ ਉਸ ਵਿੱਚ ਐਗਜ਼ਾਮ ਹੋਣਾ ਸੀ 9ਵੀਂ ਅਤੇ 10ਵੀਂ ਐਗਜ਼ਾਮ ਦਾ 10ਵੀਂ ਕਲਾਸ ਦਾ, ਤਾਂ ਉਹ ਕੈਂਸਲ ਕਰ ਦਿੱਤਾ ਹੈ ਅਤੇ ਉਸਨੂੰ 16 ਫਰਵਰੀ ਨੂੰ ਕਰ ਦਿੱਤਾ ਹੈ। ਸੋ 19 ਤਰੀਕ ਦੇ ਹਿਸਾਬ ਨਾਲ ਤੁਸੀਂ ਆਪਣੀ ਤਿਆਰੀ ਹੈ ਜੋ ਜਾਰੀ ਰੱਖੋ ਜੀ। ਅਸੀਂ ਵੀ ਕੰਟੀਨਿਊ ਹੈ ਜੋ ਵੀਡੀਓ ਪ੍ਰੋਵਾਈਡ ਕਰ ਰਹੇ ਹਾਂ, ਨਾਲ ਅਸੀਂ ਹਿੰਦੀ 'ਚ ਕਰੰਟ ਅਫੇਅਰ ਵੀ ਸਟਾਰਟ ਕੀਤੀ ਹੋਈਆਂ ਨੇ, ਉਹ ਵੀ ਤੁਸੀਂ ਰੀਡ ਕਰ ਸਕਦੇ ਹੋ। ਬਾਕੀ ਦੇ ਪਾਠ ਤੁਹਾਨੂੰ ਸਾਡੇ ਚੈਨਲ ਦੀ ਪਲੇਲਿਸਟ ਵਿੱਚ ਮਿਲਣਗੇ। ਇਸ ਤੋਂ ਇਲਾਵਾ ਪੰਜਾਬ ਟੈਟ ਤੋਂ ਬਾਅਦ ਮਾਸਟਰ ਗੇਡ ਸਟਾਰਟ ਕਰਾਂਗੇ ਅਸੀਂ, ਪਹਿਲਾਂ ਵੀ ਵੀਡੀਓ ਨੇ ਜੋ ਪ੍ਰੋਵਾਈਡ ਕੀਤੀਆਂ ਹੋਈਆਂ ਨੇ ਉਹ ਵੀ ਤੁਸੀਂ ਸਾਡੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਦੇਖ ਸਕਦੇ ਹੋ। ਸੋ ਮਿਲਦੇ ਹਾਂ ਜੀ ਅਗਲੇ ਨਵੇਂ MC ਕੁਐਸਚਨਾਂ ਨਾਲ, ਅਗਲੇ ਨਵੇਂ ਟੌਪਿਕ ਨਾਲ। ਤਦ ਤੱਕ ਲਈ ਧੰਨਵਾਦ ਜੀ।